Hello students, today we talk about electronic spreadsheet. Today we learn how we enter the data into a spreadsheet. Here are three types of data which we enter into a spreadsheet. First is labels, second is values, third is formulas. First one is labels. Labels are the terms which are not numeric data. ਤੁਸੀਂ ਲੇਬਲਸ ਦੇ ਵਿੱਚ ਨੂਮੈਰਿਕ ਡਾਟਾ ਨਹੀਂ ਐਂਟਰ ਕਰ ਸਕਦੇ। ਲੇਬਲਸ ਜਸਟ ਇਨਕਲੂਡ ਕਰਦੇ ਆ ਅਲਫਾਬੈਟਸ ਨੂੰ। ਕੋਈ ਵੀ ਨੇਮ ਹੋ ਸਕਦਾ ਹੈ, ਕਾਲਮ ਦੇ ਨੇਮਸ ਹੋ ਸਕਦੇ ਨੇ, ਸੋ ਇਹਨਾਂ ਨੂੰ ਅਸੀਂ ਲੇਬਲਸ ਬੋਲਦੇ ਹਾਂ। ਲੇਬਲਸ ਦੇ ਵਿੱਚ ਅਲਫਾਬੈਟਸ ਐਂਡ ਸਪੈਸ਼ਲ ਸਿੰਬਲਸ ਨੂੰ ਅਸੀਂ ਕੰਟੇਨ ਕਰ ਸਕਦੇ ਹਾਂ। ਵੈਲਿਊਜ਼ ਆਰ ਦੀ ਨੂਮੈਰਿਕ ਡਾਟਾ ਜਿਨ੍ਹਾਂ ਲਾਈਕ ਕੋਈ ਮਾਰਕਸ਼ੀਟ ਬਣਾ ਰਹੇ ਹਾਂ, ਅਸੀਂ ਫੋਨ ਨੰਬਰ ਲਿਖ ਰਹੇ ਹਾਂ, ਦੀਜ਼ ਆਰ ਦੀ ਵੈਲਿਊਜ਼। ਅਸੀਂ ਫਾਰਮੂਲਾ ਐਂਟਰ ਕਰ ਸਕਦੇ ਹਾਂ ਇਨ ਅ ਸਪਰੈਡਸ਼ੀਟ ਫॉर ਪਰਫਾਰਮਿੰਗ ਦੀ ਕੈਲਕੂਲੇਸ਼ਨਸ ਲਾਈਕ ਪਲੱਸ ਕਰਨਾ ਹੈ, ਸਮ ਕਰਨਾ ਹੈ, ਸਬਟਰੈਕਸ਼ਨ ਕਰਨੀ ਹੈ, ਦੈਨ ਅਸੀਂ ਫਾਰਮੂਲਾ ਯੂਜ਼ ਕਰ ਸਕਦੇ ਹਾਂ। ਇੰਸਰਟਿੰਗ ਕਾਲਮਸ ਐਂਡ ਇੰਸਰਟਿੰਗ ਰੋਜ਼। ਅਸੀਂ ਸਪਰੈਡਸ਼ੀਟ ਦੇ ਵਿੱਚ ਜੇਕਰ ਸਾਨੂੰ ਨੀਡ ਹੈ ਅਸੀਂ ਕਾਲਮ ਨੂੰ ਇਨਸਰਟ ਵੀ ਕਰ ਸਕਦੇ ਹਾਂ ਐਂਡ ਡਿਲੀਟ ਵੀ ਕਰ ਸਕਦੇ ਹਾਂ। ਅਸੀਂ ਰੋਜ਼ ਵੀ ਇਨਸਰਟ ਕਰ ਸਕਦੇ ਹਾਂ ਔਰ ਡਿਲੀਟ ਕਰ ਸਕਦੇ ਹਾਂ। ਹੇਅਰ ਇਜ਼ ਅ ਪਿਕਚਰ। First picture shows that how we can add a column in our spreadsheet. Firstly, we click on sheet tab, then insert column. ਅੱਗੇ ਫਰਦਰ ਤੁਹਾਨੂੰ ਆਪਸ਼ਨ ਪੁੱਛੀ ਜਾਂਦੀ ਹੈ ਕਾਲਮ ਲੈਫਟ ਸਾਈਡ ਇਨਸਰਟ ਕਰਨਾ ਹੈ ਔਰ ਕਾਲਮ ਰਾਈਟ ਸਾਈਡ ਤੁਸੀਂ ਇਨਸਰਟ ਕਰਨਾ ਚਾਹੁੰਦੇ ਹੋ। ਦੈਨ ਅਕੋਰਡਿੰਗ ਟੂ ਯੂਰ ਚੋਇਸ ਸਿਲੈਕਟ ਦੀ ਵਨ ਆਪਸ਼ਨ, ਤੁਹਾਡਾ ਕਾਲਮ ਹੈ ਜਿਹੜਾ ਐਡ ਹੋ ਜਾਏਗਾ। ਐਂਡ ਰੋ ਐਡ ਕਰਨ ਦੇ ਲਈ ਅਸੀਂ ਕਲਿੱਕ ਕਰਦੇ ਹਾਂ ਔਨ ਸ਼ੀਟ ਟੈਬ, ਇਨਸਰਟ ਰੋਜ਼ ਅਬਵ ਐਂਡ ਰੋਜ਼ ਬਿਲੋ। ਜੋ ਤੁਹਾਡੀ ਸਿਲੈਕਟਡ ਰੋ ਹੈ ਤੁਸੀਂ ਉਸ ਦੇ ਅਬਵ ਰੋ ਇਨਸਰਟ ਕਰਨਾ ਚਾਹੁੰਦੇ ਹੋ ਔਰ ਬਿਲੋ ਰੋ ਇਨਸਰਟ ਕਰਨਾ ਚਾਹੁੰਦੇ ਹੋ। ਜੋ ਤੁਸੀਂ ਆਪਸ਼ਨ ਯੂਜ਼ ਕਰਨਾ ਚਾਹੁੰਦੇ ਹੋ ਚੂਜ਼ ਕਰੋਗੇ, ਦੈਨ ਤੁਹਾਡੀ ਰੋ ਹੈ ਇਨਸਰਟ ਹੋ ਜਾਏਗੀ ਅਕੋਰਡਿੰਗ ਟੂ ਯੂਰ ਚੋਇਸ। ਰੀਨੇਮਿੰਗ ਸ਼ੀਟ। ਅਸੀਂ ਜਿਹੜੀ ਸ਼ੀਟ ਹੈ ਐਡ ਕੀਤੀ ਹੈ ਉਹਨਾਂ ਨੂੰ ਰੀਨੇਮ ਕਰ ਸਕਦੇ ਹਾਂ, ਆਪਣਾ ਕੋਈ ਵੀ ਨੇਮ ਦੇ ਸਕਦੇ ਹਾਂ। ਨੀਚੇ ਸ਼ੀਟ ਦਾ ਨੇਮ ਦਿੱਤਾ ਜਾਂਦਾ ਹੈ ਐਟ ਦੀ ਬਿਲੋ we see here sheet 1, then click on that, then ਤੁਹਾਨੂੰ ਆਪਸ਼ਨ ਆ ਜਾਂਦੀ ਹੈ ਰੀਨੇਮ ਸ਼ੀਟ, ਦੈਨ ਉਹਦੇ 'ਤੇ ਕਲਿੱਕ ਕਰੋ। ਤੁਸੀਂ ਕੋਈ ਵੀ ਆਪਣਾ ਨਿਊ ਨੇਮ ਦੇਣਾ ਚਾਹੁੰਦੇ ਹੋ ਸ਼ੀਟ ਨੂੰ ਦੇ ਸਕਦੇ ਹੋ। ਸੋ ਉਹ ਤੁਹਾਨੂੰ ਇਸ ਪਲੇਸ ਦੇ ਉੱਪਰ ਸ਼ੋ ਹੋਵੇਗਾ। ਨੈਕਸਟ ਮੈਥਮੈਟੀਕਲ ਆਪਰੇਟਰਸ। ਫਸਟਲੀ ਮੈਥਮੈਟੀਕਲ ਆਪਰੇਟਰਸ ਯੂਜ਼ ਕੀਤੇ ਜਾਂਦੇ ਆ ਕੋਈ ਵੀ ਕੈਲਕੂਲੇਸ਼ਨਸ ਪਰਫਾਰਮ ਕਰਨ ਦੇ ਲਈ। ਹੇਅਰ ਆਰ ਨੰਬਰ ਆਫ ਆਪਰੇਟਰਸ ਯੂਜ਼ਡ ਇਨ ਐਕਸਲ: ਐਡੀਸ਼ਨ, ਸਬਟਰੈਕਸ਼ਨ, ਮਲਟੀਪਲੀਕੇਸ਼ਨ, ਡਿਵੀਜ਼ਨ, ਐਕਸਪੋਨੇਟੇਸ਼ਨ। ਆਪਰੇਟਰ ਪ੍ਰੈਜ਼ੀਡੈਂਟਸ ਲਾਈਕ ਅਸੀਂ ਕਿਸ ਤਰ੍ਹਾਂ ਆਪਰੇਟਰਸ ਨੂੰ ਪ੍ਰੋਸੀਡ ਕਰਨਾ ਹੈ, ਰਨ ਕਰਨਾ ਹੈ, ਕੈਲਕੂਲੇਸ਼ਨਸ ਕਿੱਦਾਂ ਪਰਫਾਰਮ ਹੋਣਗੀਆਂ। ਸੋ ਫਸਟ ਸਟੈਪ ਸਾਡਾ ਇਹ ਹੁੰਦਾ ਹੈ ਜਿਹੜੀਆਂ ਪੈਰੰਥੀਸਿਸ ਨੇ ਉਹਨਾਂ ਨੂੰ ਅਸੀਂ ਸੋਲਵ ਕਰਨਾ ਹੈ। ਨੈਕਸਟ ਐਕਸਪੋਨੈਂਟ ਸਾਈਨ ਨੂੰ ਸੋਲਵ ਕਰਨਾ ਹੈ। ਥਰਡ ਦੇ ਉੱਪਰ ਡਿਵੀਜ਼ਨ ਔਰ ਮਲਟੀਪਲਾਈ ਦੀ ਪ੍ਰਾਇਓਰਟੀ ਹੁੰਦੀ ਹੈ। ਫੋਰਥ ਦੇ ਉੱਤੇ ਸਾਡੇ ਕੋਲ ਪਲੱਸ ਔਰ ਮਾਈਨਸ ਆਉਂਦਾ ਹੈ। Formula, we see how we can use the formula with cell address and operators. Example, for calculating the volume of a box with given length, width and height in cell A2, B2 and C2 respectively, see the formula to derive the volume entered in a cell G2. Here in Excel sheet we see A1 contain the length, A2 contain the width and C2 contain height. Now we use the formula in a D2. Formula is always start with equal to sign. A2 multiply B2 multiply C2.
A2 contain the value 12, multiply B2 contain the value 14 and C2 contain the value of 16. Now answer is, after calculating 12 multiply 14 multiply 16. Next we see here in second window, C2 contains the value 20 and D2 contains the value 30. E contains 50. E is using the formula, that is C2 plus D2. E containing the formula equal to C2 plus D2. C2 value is 20 plus D2 value is 30. Then our answer is 50. Formatting with worksheet. ਅਸੀਂ ਵਰਕਸ਼ੀਟ ਦੇ ਵਿੱਚ ਫਾਰਮੈਟਿੰਗ ਕਰ ਸਕਦੇ ਹਾਂ, ਲਾਈਕ ਸਾਡੇ ਫੌਂਟਸ ਨੂੰ ਸਟਾਈਲ ਦੇ ਸਕਦੇ ਹਾਂ। ਸੋ ਸਾਡੇ ਟੂਲਸ ਨੇ ਫੌਂਟ, ਅਪਲਾਈ ਡਿਫਰੈਂਟ ਫੌਂਟ ਟਾਈਪਸ ਔਨ ਅ ਵਰਕਸ਼ੀਟ। ਤੁਸੀਂ ਫੌਂਟ ਦੀ ਟਾਈਪ ਚੇਂਜ ਕਰ ਸਕਦੇ ਹੋ, ਮੋਨੋਟਾਈਪ ਕਰਸਿਵ ਯੂਜ਼ ਕਰ ਸਕਦੇ ਹੋ, ਟਾਈਮਸ ਨਿਊ ਰੋਮਨ ਯੂਜ਼ ਕਰ ਸਕਦੇ ਹੋ, ਔਰ ਅਕੋਰਡਿੰਗ ਟੂ ਯੋਰ ਚੋਇਸ ਐਨੀ ਟਾਈਪ ਆਫ ਫੌਂਟ ਤੁਸੀਂ ਵਰਕਸ਼ੀਟ ਦੇ ਵਿੱਚ ਯੂਜ਼ ਕਰ ਸਕਦੇ ਹੋ। ਫੌਂਟ ਸਾਈਜ਼, ਤੁਸੀਂ ਫੌਂਟ ਦਾ ਸਾਈਜ਼ ਇਨਕਰੀਜ਼ ਕਰ ਸਕਦੇ ਹੋ, ਡਿਕਰੀਜ਼ ਕਰ ਸਕਦੇ ਹੋ। ਬੋਲਡ, ਸਮ ਟੈਕਸਟ ਨੂੰ ਅਸੀਂ ਹਾਈਲਾਈਟ ਕਰਨਾ ਹੁੰਦਾ ਹੈ, ਸੋ ਤੁਸੀਂ ਉਸ ਨੂੰ ਬੋਲਡ ਕਰ ਸਕਦੇ ਹੋ, ਇਟੈਲਿਕ ਕਰ ਸਕਦੇ ਹੋ, ਅੰਡਰਲਾਈਨ ਕਰ ਸਕਦੇ ਹਾਂ। ਲੈਫਟ ਅਲਾਈਨਮੈਂਟ, ਅਲਾਈਨ ਦੀ ਟੈਕਸਟ ਇਨਟੂ ਲੈਫਟ। ਸੈੱਲ ਦੇ ਵਿੱਚ ਜਿਹੜੀ ਵੈਲਿਊ ਹੁੰਦੀ ਹੈ ਲੈਫਟ ਸਾਈਡ ਨੂੰ ਹੋ ਜਾਏਗੀ। ਸੈਂਟਰ ਅਲਾਈਨਮੈਂਟ ਮੀਨਸ ਸੈੱਲ ਦੇ ਵਿੱਚ ਜੋ ਵੈਲਿਊ ਤੁਸੀਂ ਲਿਖੀ ਹੈ ਉਹ ਸੈਂਟਰ ਦੇ ਵਿੱਚ ਪਲੇਸ ਹੋਵੇਗੀ, ਐਂਡ ਰਾਈਟ ਅਲਾਈਨਮੈਂਟ ਮੀਨਸ ਰਾਈਟ ਸਾਈਡ ਪਲੇਸ ਹੋਵੇਗੀ। ਕਾਮਨ ਫੰਕਸ਼ਨਸ ਯੂਜ਼ਡ ਇਨ ਕੈਲਕ। ਮੇਨਲੀ ਅਸੀਂ ਜਿਹੜੇ ਕਾਮਨ ਫੰਕਸ਼ਨਸ ਯੂਜ਼ਡ ਕਰਦੇ ਹਾਂ, ਫਸਟ ਵਨ ਇਜ਼ ਸਮ। ਸਿੰਟੈਕਸ ਕੀ ਹੁੰਦਾ, ਇਕਲ ਟੂ ਸਮ ਨੰਬਰ 1 ਕਾਮਾ ਨੰਬਰ 2। ਜੋ ਤੁਸੀਂ ਵੈਲਿਊਜ਼ ਦੋਗੇ ਉਹਨਾਂ ਨੂੰ ਐਡ ਕਰਕੇ ਤੁਹਾਡਾ ਰਿਜ਼ਲਟ ਆ ਜਾਏਗਾ। ਔਰ ਇੱਥੇ ਤੁਸੀਂ ਨੰਬਰ 1 ਔਰ ਨੰਬਰ 2 ਦੀ ਪਲੇਸ 'ਤੇ ਰੇਂਜ ਦੇ ਸਕਦੇ ਹੋ ਸੈਲਸ ਦੀ। ਸੋ ਉਹ ਰੇਂਜ ਦੇ ਵਿੱਚ ਜਿਹੜੇ ਨੰਬਰਸ ਆਉਣਗੇ ਉਹਨਾਂ ਨੂੰ ਪਲੱਸ ਕਰਕੇ ਤੁਹਾਡਾ ਰਿਜ਼ਲਟ ਆਏਗਾ। ਐਵਰੇਜ, ਐਵਰੇਜ ਯੂਜ਼ ਕੀਤਾ ਜਾਂਦਾ ਹੈ ਤੁਹਾਡੀਆਂ ਵੈਲਿਊਜ਼ ਦੀ ਐਵਰੇਜ ਫਾਈਂਡ ਕਰਨ ਦੇ ਲਈ। ਮੈਕਸ, ਮੈਕਸ ਫਾਈਂਡ ਦੀ ਮੈਕਸੀਮਮ ਨੰਬਰ, ਜੋ ਲਾਰਜੈਸਟ ਵੈਲਿਊ ਹੋਊਗੀ ਸਾਰੇ ਨੰਬਰਸ ਦੇ ਵਿੱਚੋਂ ਤੁਹਾਨੂੰ ਉਹ ਰਿਜ਼ਲਟ ਮਿਲ ਜਾਏਗਾ। ਮਿਨੀਮਮ, ਮਿਨ ਇਜ਼ ਯੂਜ਼ਡ ਫॉर find the smallest value contained in a range of cells. Count, count ਕੀ ਕਰਦਾ ਹੈ ਬੱਚੇ, count the number of cells within a range of cells। ਕਿੰਨੇ ਨੰਬਰ ਆਫ ਸੈਲਸ ਤੁਸੀਂ ਰੇਂਜ ਦੇ ਵਿੱਚ ਲਿਆਂਦੇ ਆ ਉਹਨਾਂ ਦੀ ਕਾਊਂਟਿੰਗ ਕਰਕੇ ਤੁਹਾਨੂੰ ਆਨਸਰ ਦੇਗਾ। ਸਪੀਡਿੰਗ ਅਪ ਡਾਟਾ ਐਂਟਰੀ। ਅਸੀਂ ਡਾਟਾ ਐਂਟਰ ਕਰਨ ਦੀ ਸਪੀਡ ਆਪਣੀ ਕਿੱਦਾਂ ਇਨਕਰੀਜ਼ ਕਰ ਸਕਦੇ ਹਾਂ, ਯੂਜ਼ਿੰਗ ਫਿਲ ਹੈਂਡਲ ਫॉर ਨੰਬਰ ਸੀਰੀਜ਼। ਲਾਈਕ ਜਦੋਂ ਅਸੀਂ ਨੰਬਰ ਸੀਰੀਜ਼, ਲਾਈਕ ਨੰਬਰ ਸੀਰੀਜ਼ ਐਂਟਰ ਕਰ ਰਹੇ ਹਾਂ 1 2 3 4 5 ਨੰਬਰ ਸੀਰੀਜ਼ ਐਂਟਰ ਕਰ ਰਹੇ ਹਾਂ, ਦੈਨ ਅਸੀਂ ਫਿਲ ਹੈਂਡਲ ਨੂੰ ਯੂਜ਼ ਕਰ ਸਕਦੇ ਹਾਂ। ਜਿੱਦਾਂ ਕਿ ਡਾਇਗਰਾਮਸ ਦੇ ਵਿੱਚ ਤੁਹਾਨੂੰ ਦਿਖਾਇਆ ਗਿਆ ਹੈ ਫਿਲ ਹੈਂਡਲ। ਸੋ ਅਸੀਂ ਕੀ ਕਰਨਾ ਹੈ, ਜਸਟ ਰੋਜ਼, 2 ਰੋਜ਼ ਦੇ ਵਿੱਚ ਅਸੀਂ ਨੰਬਰਸ ਫਿਲ ਕਰਨੇ ਆ। ਲਾਈਕ ਫਸਟ ਰੋ ਦੇ ਵਿੱਚ ਅਸੀਂ ਫਿਲ ਕੀਤਾ 1 ਐਂਡ ਦੈਨ 2। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਫਿਲ ਹੈਂਡਲ ਨੂੰ ਕਲਿੱਕ ਕਰਕੇ ਫੈਚ ਕਰ ਦੇਣਾ ਹੈ। ਫਿਲ ਹੈਂਡਲ 'ਤੇ ਜੋ ਤੁਸੀਂ ਕਲਿੱਕ ਕਰੋਗੇ ਐਂਡ ਫੈਚ ਕਰੋਗੇ, ਨੰਬਰ ਸੀਰੀਜ਼ ਆਪਣੇ ਆਪ ਇਨਕਰੀਜ਼ ਹੋ ਜਾਣੀ ਹੈ 1 2 3 4 ਅਪ ਟੂ ਜਿੱਥੇ ਤੱਕ ਤੁਸੀਂ ਫੈਚ ਕਰੋਗੇ। ਨੈਕਸਟ ਹੈਗਾ ਹੈ ਕਾਪਿੰਗ ਫਾਰਮੂਲਾ। ਫਾਰਮੂਲੇ ਨੂੰ ਕਾਪੀ ਕਰਨ ਦੇ ਲਈ ਵੀ ਤੁਸੀਂ ਫਿਲ ਹੈਂਡਲ ਨੂੰ ਯੂਜ਼ ਕਰ ਸਕਦੇ ਹੋ। ਲਾਈਕ ਅਸੀਂ ਇੱਕ ਵਾਰ ਫਾਰਮੂਲਾ ਯੂਜ਼ ਕਰ ਲਿਆ, ਦੈਨ ਤੁਸੀਂ ਉਸ ਫਾਰਮੂਲੇ ਨੂੰ ਕਾਪੀ ਕਰਕੇ ਨੈਕਸਟ ਸੈੱਲ ਦੇ ਵਿੱਚ ਪੇਸਟ ਕਰ ਸਕਦੇ ਹੋ ਯੂਜ਼ਿੰਗ ਕਾਪੀ ਪੇਸਟ ਫਾਰਮੂਲਾ। ਰੈਫਰੈਂਸਿੰਗ, ਰੈਫਰੈਂਸਿੰਗ ਮਤਲਬ ਅਸੀਂ ਆਪਣਾ ਜੋ ਐਡਰੈਸ ਹੈ ਸੈਲਸ ਦੇ ਐਡਰੈਸ ਨੂੰ ਕਿੱਦਾਂ ਡਿਨੋਟ ਕਰਦੇ ਹਾਂ। ਰੈਫਰੈਂਸਿੰਗ ਇਜ਼ ਦੀ ਵੇ
to refer the formula or function from one cell to next cell along the row or column. There are three types of referencing. Referencing means ਅਸੀਂ ਫਾਰਮੂਲਾ ਜਾਂ ਫੰਕਸ਼ਨ ਦੇ ਵਿੱਚ ਸੈੱਲ ਦੀ ਵੈਲਿਊ ਨੂੰ ਕਿੱਦਾਂ ਡਿਨੋਟ ਕਰਦੇ ਹਾਂ। ਲਾਈਕ ਫਸਟਲੀ ਅਸੀਂ ਕਾਲਮ ਨੇਮ ਯੂਜ਼ ਕਰਦੇ ਹਾਂ ਐਂਡ ਦੈਨ ਰੋ ਨੰਬਰ ਯੂਜ਼ ਕਰਦੇ ਹਾਂ। So there are three types of referencing. First one is relative referencing, second is mixed referencing, third is absolute referencing. Relative referencing: when we drag the formula downwards in columns, the row numbers of cell address gets one added. In same way, when you drag the formula horizontally from left to right column, the column name of cell address is added on to the next column letter. जो relative referencing ਹੁੰਦੀ ਹੈ ਉਸ ਵਿੱਚ ਅਸੀਂ ਫਿਕਸਡ ਐਡਰੈਸ ਨਹੀਂ ਦਿੰਦੇ। ਰਿਲੇਟਿਵ ਐਡਰੈਸਿੰਗ ਜਦੋਂ ਅਸੀਂ ਕਾਪੀ ਪੇਸਟ ਕਰਦੇ ਹਾਂ ਐਡਰੈਸ ਚੇਂਜ ਹੁੰਦਾ ਰਹਿੰਦਾ ਹੈ। ਲਾਈਕ ਅਸੀਂ ਫਸਟ ਰੋ ਦੇ ਵਿੱਚ ਦੇਖੋ ਬੱਚੇ ਇਨ ਡਾਇਗਰਾਮ ਅਸੀਂ ਸੈਕਿੰਡ ਰੋ ਦੇ ਵਿੱਚ ਫਾਰਮੂਲਾ ਅਪਲਾਈ ਕੀਤਾ ਇਕੁਅਲ ਟੂ C2 ਮਲਟੀਪਲਾਈ D2। ਨੈਕਸਟ ਤੁਸੀਂ ਇਸੇ ਫਾਰਮੂਲੇ ਨੂੰ ਕਾਪੀ ਕਰਕੇ ਥਰਡ ਰੋ ਦੇ ਵਿੱਚ ਜਦੋਂ ਪੇਸਟ ਕਰੋਗੇ ਉਸਨੇ ਆਪਣੇ ਆਪ ਕੀ ਕਰਨਾ ਹੈ ਜੋ ਰੋ ਦਾ ਨੰਬਰ ਹੈ ਇੱਕ ਇਨਕਰੀਜ਼ ਕਰ ਦੇਣਾ ਹੈ, ਆਪਣੇ ਆਪ ਇਨਕਰੀਜ਼ ਕਰ ਦੇਣਾ ਹੈ ਐਂਡ ਤੁਹਾਨੂੰ ਰਿਜ਼ਲਟ ਦੇਣਾ ਹੈ। ਜਦੋਂ ਅਸੀਂ ਇਸ ਨੂੰ ਕਾਲਮਸ ਦੇ ਵਿੱਚ ਅਪਲਾਈ ਕਰਦੇ ਹਾਂ ਲਾਈਕ ਵੀ ਸੀ ਹੇਅਰ, ਜਦੋਂ ਅਸੀਂ ਹੁਣ ਪਲੱਸ ਕਦਾ ਕਰਨਾ ਹੈ ਰੋਜ਼ ਦਾ ਅਸੀਂ ਪਲੱਸ ਕਰਨਾ ਹੈ। ਸੋ ਫਾਰਮੂਲਾ ਅਸੀਂ ਲਗਾ ਰਹੇ ਹਾਂ ਸਮ D2 ਕੋਲਨ D6। ਜਦੋਂ ਅਸੀਂ ਇਸ ਫਾਰਮੂਲੇ ਨੂੰ ਕਾਪੀ ਕਰਾਂਗੇ ਐਂਡ ਹੇਅਰ ਪੇਸਟ ਕਰਾਂਗੇ ਇਸਨੇ ਆਪਣੇ ਆਪ ਜਿਹੜਾ ਕਾਲਮ ਨੰਬਰ ਹੈ ਉਹ 1 ਇਨਕਰੀਜ਼ ਕਰ ਦੇਣਾ ਹੈ, ਨੈਕਸਟ ਕਾਲਮ ਲੈਟਰ ਨੂੰ ਫੈਚ ਕਰ ਲੈਣਾ ਹੈ। ਸੋ ਇਕੁਅਲ ਟੂ ਸਮ E2 ਕੋਲਨ E6 ਸੈਕਿੰਡ ਟਾਈਮ ਤੁਹਾਡੀ ਰੇਂਜ ਆ ਜਾਣੀ ਹੈ। ਐਂਡ ਦੇਖੋ ਸੈਕਿੰਡ ਡਾਇਗਰਾਮ ਦੇ ਵਿੱਚ ਤੁਹਾਨੂੰ ਆਊਟਪੁੱਟ ਮਿਲ ਰਹੀ ਹੈ C2 ਹੈਗਾ ਹੈ 4 ਐਂਡ D2 ਹੈ 20। ਸੋ ਅਸੀਂ E2 ਦੇ ਵਿੱਚ ਲਿਖਿਆ ਸੀ C2 ਮਲਟੀਪਲਾਈ D2 4 ਮਲਟੀਪਲਾਈ 20 ਆਨਸਰ ਇਜ਼ 80। ਸੋ ਤੁਹਾਡੀਆਂ ਕੈਲਕੂਲੇਸ਼ਨਸ ਈਜ਼ੀ ਹੋ ਜਾਂਦੀਆਂ ਨੇ। ਜਿਹੜਾ ਰਿਲੇਟਿਵ ਰੈਫਰੈਂਸਿੰਗ ਹੁੰਦੀ ਹੈ ਉਹ ਐਡਰੈਸ ਆਪਣੇ ਆਪ ਅੱਗੇ ਦੀ ਅੱਗੇ ਚੇਂਜ ਹੋ ਜਾਂਦਾ ਹੈ ਜਦੋਂ ਤੁਸੀਂ ਸੈੱਲ ਐਡਰੈਸ ਨੂੰ ਕਾਪੀ ਪੇਸਟ ਕਰਦੇ ਹੋ। Absolute referencing: in absolute referencing, a dollar symbol is used before the column name as well as row number to make it constant in any formula. For example, ਜਦੋਂ ਅਸੀਂ absolute referencing ਦੇ ਦਿੰਦੇ ਹਾਂ, absolute addressing means ਜੋ ਤੁਸੀਂ ਐਡਰੈਸ ਦਿੱਤਾ ਹੈ ਉਹ ਹੀ ਵੈਲਿਊ ਫੈਚ ਹੋਏਗੀ, ਐਡਰੈਸ ਚੇਂਜ ਨਹੀਂ ਹੋਏਗਾ ਚਾਹੇ ਤੁਸੀਂ ਕਾਪੀ ਪੇਸਟ ਕਰ ਰਹੇ ਹੋ। ਸੋ ਅਸੀਂ ਇਸ ਨੂੰ ਡਿਨੋਟ ਕਿਹਦੇ ਨਾਲ ਕਰਦੇ ਹਾਂ ਡਾਲਰ ਸਾਈਨ ਦੇ ਨਾਲ। ਜਿੱਦਾਂ ਕਿ ਅਸੀਂ ਲਿਖਾਂਗੇ $C $12 ਦੈਟ ਮੀਨਸ C ਕਾਲਮ 12th ਰੋ ਇਸ ਦੀ ਫਿਕਸਡ ਐਡਰੈਸਿੰਗ ਹੈ। ਇਹ ਐਡਰੈਸ ਹੈ ਜਿਹੜਾ ਫਿਕਸ ਰਹਿਣਾ ਹੈ ਬਿਕੋਜ਼ ਵੀ ਯੂਜ਼ ਦੀ ਡਾਲਰ ਸਾਈਨ ਬਿਫੋਰ ਕਾਲਮ ਨੇਮ ਐਂਡ ਬਿਫੋਰ ਰੋ ਨੇਮ। ਨੈਕਸਟ ਐਗਜ਼ਾਮਪਲ ਦਿੱਤੀ ਹੈ $D $5 D column 5th row. Okay, it's also absolute addressing because we're using dollar sign before the column name and row name. Mixed referencing: the dollar sign is used before row number or column name to make it constant. Mixed referencing ਦੇ ਵਿੱਚ ਜਾਂ ਤਾਂ ਤੁਹਾਡਾ ਕਾਲਮ ਹੈ ਜਿਹੜਾ ਫਿਕਸਡ ਹੋਏਗਾ ਜਾਂ ਤੁਹਾਡੀ ਰੋ ਫਿਕਸਡ ਹੋਏਗੀ। ਇੱਕ ਫਿਕਸਡ ਹੋਏਗਾ ਸੈਕਿੰਡ ਕੀ ਹੋਏਗਾ ਰਿਲੇਟਿਵ। ਜਿੱਦਾਂ ਕਿ ਐਗਜ਼ਾਮਪਲ ਦਿੱਤੀ ਹੈ C $12 C ਕਾਲਮ ਜੋ ਹੈ ਉਹ ਰਿਲੇਟਿਵ ਹੈ ਐਂਡ 12th ਰੋ ਫਿਕਸਡ ਹੈ ਐਬਸੋਲਿਊਟ ਐਡਰੈਸਿੰਗ ਹੈ। ਇੱਥੇ ਤੁਹਾਡਾ ਕਾਲਮ ਚੇਂਜ ਹੋਏਗਾ ਜਦੋਂ ਤੁਸੀਂ ਕਾਪੀ ਪੇਸਟ ਕਰਦੇ ਹੋ, ਕਾਲਮ ਚੇਂਜ ਹੋ ਸਕਦਾ ਹੈ ਬਟ ਰੋ ਚੇਂਜ ਨਹੀਂ ਹੋਏਗੀ। $D5
डी कॉलम फिक्सड है एंड 5 रो है ਜਿਹੜੀ ਉਹ ਰਿਲੇਟਿਵ ਹੈ। ਜਦੋਂ ਕਾਪੀ ਪੇਸਟ ਕਰਾਂਗੇ ਡੀ ਕਾਲਮ ਚੇਂਜ ਨਹੀਂ ਹੋਵੇਗਾ, ਰੋ ਤੁਹਾਡੀ ਅਕੋਰਡਿੰਗ ਟੂ ਸੈੱਲ ਚੇਂਜ ਹੋ ਜਾਵੇਗੀ। Identify the type of reference. First is A1. It's a relative addressing. $A1, it's mixed referencing because column name ਜਿਹੜਾ ਹੈ fixed ਹੈ and row fixed ਨਹੀਂ ਹੈਗੀ, relative ਹੈ। Next A$1, that is also a mixed referencing. Next $A$1, that is a absolute references.